ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵਰੁਣ ਲੈਂਗੁਏਜ ਅਕੈਡਮੀ ਸਿਡਨੀ ਆਸਟ੍ਰੇਲੀਆ ਤੋਂ। ਅੱਜ ਮੇਰੇ ਨਾਲ ਨੇ ਗੁਰਪ੍ਰੀਤ ਜੀ, ਜੋ ਸਾਡੇ ਗੁਰਦਾਸਪੁਰ ਕੈਂਪਸ ਦੇ ਇੱਕ ਸਟੂਡੈਂਟ ਨੇ। ਪਹਿਲਾ ਅਟੈਂਪਟ ਹੈ ਪੀਟੀ ਚ, ਕੋਈ ਆਇਲਸ ਨਹੀਂ ਕੀਤਾ। ਫਸਟ ਅਟੈਂਪਟ ਪੀਟੀ, ਸਪੀਕਿੰਗ ਪਰਫੈਕਟ 90 ਔਰ 90, ਰਾਈਟਿੰਗ 66, ਰੀਡਿੰਗ 70, ਲਿਸਨਿੰਗ 69। ਕੰਗ੍ਰੈਚੁਲੇਸ਼ਨਸ ਗੁਰਪ੍ਰੀਤ, ਵੈਰੀ ਵੈਲ ਡਨ। थैंक यू सो मच सर। ਗੁਰਪ੍ਰੀਤ ਫਸਟ ਅਟੈਂਪਟ ਹੈ ਆਪਣਾ। ਸਪੀਕਿੰਗ ਕੀ ਰਾਜ ਹੈ? ਸਪੀਕਿੰਗ ਚ ਪੂਰੇ ਇੱਕ ਵੀ ਨੰਬਰ ਨਹੀਂ ਘਟਿਆ ਆਪਣਾ। 90 ਔਰ 90 ਬਹੁਤ ਬੱਚੇ ਆਪਣੇ ਸਪੀਕਿੰਗ ਮੈਂ ਦੇਖਿਆ ਸਟਰਗਲ ਕਰਦੇ। ਤੁਸੀਂ ਇਹੋ ਜਿਹਾ ਕੀ ਕੀਤਾ ਸਪੀਕਿੰਗ ਚ 90 ਉਹ ਵੀ ਫਸਟ ਅਟੈਂਪਟ ਚ? सर वेरी फर्स्टली मैं तो स्मार्ट वर्क किया एज पर यू एंड एज पर अभिषेक सर। हमेशा मैंने वही किया कि रीडिंग थोड़ी अच्छी है बट गो फॉर वन लाइन हमेशा मैंने वही चीज बोली गई। बट मैंने यही लगता था कि अगर फुल पैराग्राफ आ रहा है तो इट्स नॉट अ बिग सेंस कि ਅਸੀਂ वन लाइन करांगे तो अच्छे मार्क्स आ जाएंगे। बट इट रियली वर्क्स, मतलब मेरे 90 आए और इट रियली वर्क्स। that's 100% correct guys। बहुत इंपॉर्टेंट है ਜੇ ਸਪੀਕਿੰਗ ਸਟਰਗਲ ਕਰ ਰਹੇ ਹੋ, ਰੀਡਿੰਗ ਸਟਰਗਲ ਕਰ ਰਹੇ ਹੋ, ਵਨ ਲਾਈਨ ਸਟ੍ਰੈਟਜੀ ਯੂਜ਼ ਕਰੋ। ਤੁਹਾਡੇ ਸਾਹਮਣੇ ਐਗਜ਼ਾਮਪਲ ਹੈ ਵਨ ਲਾਈਨ ਸਟ੍ਰੈਟਜੀ। ਸਪੀਕਿੰਗ ਪਰਫੈਕਟ 90, ਰੀਡਿੰਗ ਇਜ਼ 70, 120% ਵਰਕ ਕਰਦੀ ਹੈ। ਬਟ ਮੇਕ ਸ਼ੋਰ ਕਰੋ ਤੁਸੀਂ ਸਹੀ ਤਰੀਕੇ ਨਾਲ ਫੋਲੋ ਕਰੋ। ਗੁਰਪ੍ਰੀਤ ਮੈਂ ਤੁਹਾਨੂੰ ਦੇਖਿਆ ਸੀਗਾ ਜਦੋਂ ਮੈਂ ਗੁਰਦਾਸਪੁਰ ਸੀਗਾ, ਤੁਸੀਂ ਲੈਬ ਸੈਸ਼ਨ ਵੀ ਲਾਇਆ ਸੀ, ਤੁਸੀਂ ਮੇਰਾ ਸੈਸ਼ਨ ਵੀ ਲਾਇਆ ਸੀ, ਤੁਸੀਂ ਮੌਕ ਟੈਸਟ ਵੀ ਦਿੱਤੇ ਸੀ। ਲੈਬ ਵਿੱਚ ਬੈਠ ਕੇ ਪੜ੍ਹਨਾ ਕਿਵੇਂ ਡਿਫਰੈਂਟ ਹੈ ਐਜ਼ ਪ੍ਰੀਪੇਅਰਿੰਗ ਔਨ ਨੋਟਬੁੱਕ ਜਾਂ ਐਜ਼ ਪ੍ਰੀਪੇਅਰਿੰਗ ਬਾਈ yourself? सर एनवायरनमेंट तो टोटली डिफरेंट है बिकॉज उत्थे डेली टास्क मिलते ने। एज पर टास्क ਤੁਸੀਂ ਅਗਰ ਪਰਫਾਰਮ ਕਰਦੇ ਹੋ ਤੁਹਾਨੂੰ ਡੇਲੀ ਨਾਲ ਬਾਈ ਨਾਲ ਤੁਹਾਨੂੰ ਤੁਹਾਡੇ ਸਕੋਰਸ ਪਤਾ ਚੱਲਦੇ ਨੇ ਐਂਡ ਤੁਸੀਂ ਕਿੱਥੇ ਲੈਕ ਕਰ ਰਹੇ ਹੋ ਤੁਹਾਨੂੰ ਉਹ ਵੀ ਪਤਾ ਚੱਲਦਾ ਹੈ। ਐਂਡ ਤੁਹਾਡੀ ਫੀਡਬੈਕ ਜੋ ਟਿਊਟਰ ਤੋਂ ਜ਼ਰੂਰੀ ਬਹੁਤ ਜ਼ਰੂਰੀ ਹੈ ਫੀਡਬੈਕ, ਐਂਡ ਉਹ ਮੈਨੂੰ ਜ਼ਰੂਰ ਮਿਲਦੀ ਹੈ। ਐਂਡ ਆਲ ਥੈਂਕਸ ਟੂ ਵਿਸ਼ਕ ਸਰ, ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਹੈ। ਵਿਸ਼ਕ ਸਰ ਨੇ ਮੇਰੀ ਰੀਡਿੰਗ ਬਹੁਤ ਹੈਲਪ ਕੀਤੀ ਹੈ। ਰੀਡਿੰਗ ਮੈਨੂੰ ਲੱਗਦਾ ਸੀ ਕਿ ਮੈਨੂੰ ਲੱਗਦਾ ਹੀ ਨਹੀਂ ਸੀ ਕਿ ਮੈਂ 50 ਤੋਂ ਉੱਪਰ ਜਾ ਪਾਵਾਂਗੀ ਬਿਕॉज इन मॉक टेस्ट हमेशा मैं रीडिंग 47 और 50 इससे ऊपर नहीं गई। But it all thanks to our tutor जिन्होंने बहुत हेल्प की थी। And mock test is very important। मैं literally I don't know मैं कितने सारे mock test देते, even जिस दिन मेरा एग्जाम थी मैं उस दिन भी mock test दे के ही गई थी। And time management mock test ने कितना हेल्प की थी ਤੁਹਾਡੇ एग्जाम ਵਿੱਚ? सर मॉक टेस्ट ने तो एक मेरा कॉन्फिडेंस बूस्ट किया। लाइक मैं अपना रियल एग्जाम भी इदा ही समझा सी कि मैं मॉक टेस्ट ही दे रही हूं। और सेकेंडली कि मेरा टाइम मैनेजमेंट भी मॉक टेस्ट तो ही होया कि लिटरली मैं अपना जो रियल एग्जाम है 18 मिनट्स पहले ही फिनिश कर लिया सी। ये सब मॉक टेस्ट तो ही मेरा होया टाइम मैनेजमेंट। ਕਰੈਕਟ, ਕਿਉਂਕਿ ਮੌਕ ਟੈਸਟ ਤੁਹਾਨੂੰ ਇੱਕ ਰੀਅਲ ਪਿਕਚਰ ਦੇ ਦਿੰਦਾ ਕਿ ਐਗਜ਼ਾਮ ਹੋਏਗਾ ਕਿੱਦਾਂ। ਕਿਉਂਕਿ ਜੇ ਤੁਸੀਂ ਮੌਕ ਟੈਸਟ ਨਹੀਂ ਦੋਗੇ ਤੁਸੀਂ ਸਿੱਧਾ ਐਗਜ਼ਾਮ ਦੋਗੇ, ਤੁਹਾਨੂੰ ਪਤਾ ਨਹੀਂ ਹੈ ਕਿ ਨੈਕਸਟ ਕੀ ਹੋਣਾ। ਤੁਹਾਨੂੰ ਪਤਾ ਨਹੀਂ ਕਿਹੜੇ ਟਾਸਕ ਤੇ ਟਾਈਮ ਕਿੰਨਾ ਲਾਉਣਾ, ਟਾਈਮ ਰਨ ਆਊਟ ਕਿੱਦਾਂ ਹੋ ਸਕਦਾ, ਕਿਹੜੇ ਚੀਜ਼ਾਂ ਜਿਹੜੀਆਂ ਇੰਪੋਰਟੈਂਟ ਹੈ ਉਹਨਾਂ ਤੇ ਜ਼ਿਆਦਾ ਫੋਕਸ ਕਰਨਾ, ਜਿਹੜੀ ਚੀਜ਼ਾਂ ਇੰਪੋਰਟੈਂਟ ਨਹੀਂ ਉਹਨਾਂ ਤੇ ਬਿਲਕੁਲ ਵੀ ਟਾਈਮ ਨਹੀਂ ਲਾਉਣਾ। ਸਪੈਸ਼ਲੀ ਲਿਸਨਿੰਗ ਤੇ। ਜੇ ਲਿਸਨਿੰਗ ਟਾਈਮ ਮੈਨੇਜ ਨਹੀਂ ਹੋਏਗਾ, ਰਾਈਟ ਫਰਮ ਡਿਕਟੇਸ਼ਨ ਮਿਸ ਹੋਏਗੀ, ਐਂਡ ਡਿਕਟੇਸ਼ਨ ਮਿਸ ਹੁੰਦੀ ਹੈ, ਯੂ ਮਿਸ ਦ ਹੋਲ ਐਗਜ਼ਾਮ। ਵੈਰੀ ਇੰਪੋਰਟੈਂਟ ਸਾਰੇ ਸਟੂਡੈਂਟਸ ਵਾਸਤੇ ਜਿੰਨਾ ਹੋ ਸਕਦਾ ਮੌਕ ਟੈਸਟ ਦਿਓ, ਫੀਡਬੈਕ ਲਓ, ਸੋ ਦੈਟ ਐਗਜ਼ਾਮ 'ਚ ਕੋਈ ਵੀ ਚੀਜ਼ ਨਵੀਂ ਨਾ ਲੱਗੇ। ਐਵੇਂ ਲੱਗੇ ਕਿ ਤੁਸੀਂ ਮੌਕ ਟੈਸਟ ਹੀ ਕਰ ਰਹੇ ਹੋ, ਤੁਸੀਂ ਨਰਵਸ ਵੀ ਨਾ ਹੋ, ਕਿਉਂਕਿ ਪਰਫਾਰਮੈਂਸ ਦਾ ਟੈਸਟ ਹੈ। ਜੇ ਉਹਨਾਂ 2 ਘੰਟੇ ਤੁਸੀਂ ਵਧੀਆ ਪਰਫਾਰਮ ਕਰਦੇ ਹੋ, ਯੂ ਵਿਲ 120% ਗੈਟ ਯੂਰ ਸਕੋਰ। ਗੁਰਪ੍ਰੀਤ ਕੋਈ ਫਾਈਨਲ ਐਡਵਾਈਸ? ਤੁਸੀਂ ਦੇਖਿਆ ਬਹੁਤ ਸਾਰੇ ਬੱਚੇ ਪੜ੍ਹਦੇ ਰਾਈਟ, ਕੋਈ ਇਹੋ ਜਿਹੀ ਐਡਵਾਈਸ ਜੋ ਤੁਸੀਂ ਪਰਸਨਲੀ ਫੋਲੋ ਕੀਤੀ ਹੋਏ ਐਂਡ ਜਿਹਦੇ ਨਾਲ ਤੁਹਾਨੂੰ ਲੱਗਦਾ ਤੁਹਾਡਾ ਸਕੋਰ ਬਹੁਤ ਵਧੀਆ ਆਇਆ? सर फर्स्ट थिंग क्या है कि मैं अपने बेसिक्स बहुत क्लियर किए थे एंड वो कमल मैम ने मेरी बहुत हेल्प की थी बेसिक्स क्लियर करने दी। दैन हमेशा मैं लैब सेशंस लगाए ने और प्रैक्टिस क्लासेस मैं बहुत ही कंसिस्टेंट होकर लगाई ने। और फीडबैक बार फीडबैक लाना टीचर्स तो थोड़ा अनकॉन्शियस है कि पता नहीं अच्छा जा रहा है कि नहीं। मोस्टली कि मैं करती सी ਅਸੀਂ जो ਅਸੀਂ करते हैं स्कोर देखिए 5 आउट ऑफ 5 समटाइम्स 5 आउट ऑफ 4.98 तो आई विल गो फॉर नेक्स्ट क्वेश्चन। बट नहीं, फीडबैक इज मस्ट। फीडबैक बहुत जरूरी है टीचर्स को। नेक्स्ट कि ਤੁਸੀਂ अपना मॉक टेस्ट तो मतलब मेरा पर्सनल एक्सपीरियंस जो है वो मॉक टेस्ट तो ही बूस्ट होया मेरे जो आई थिंक कि मेरा 90 परफेक्ट 90 आया जस्ट बिकॉज ऑफ मॉक टेस्ट। एंड बाकियां ਨੂੰ ਵੀ मैं यही ਕਹਾਂਗੀ कि मॉक टेस्ट ज्यादा दो एंड प्रैक्टिस करो। जितनी प्रैक्टिस करोगे उतनी ही थोड़ी है इन पीटी, बट आई थिंक that's 100% correct।
ਜਿੰਨੀ ਪ੍ਰੈਕਟਿਸ ਕਰੋ ਉਨੀ ਥੋੜੀ ਪ੍ਰੈਕਟਿਸ ਨਾਲ ਹੀ ਇੰਪਰੂਵਮੈਂਟ ਆਏਗੀ, ਕਿਉਂਕਿ ਇੱਕ ਵਾਰ ਜੋ ਬੇਸਿਕਸ ਪਤਾ ਲੱਗ ਗਏ ਉਸ ਤੋਂ ਬਾਅਦ ਕੁਝ ਨਵਾਂ ਸਿੱਖਣ ਨੂੰ ਨਹੀਂ ਮਿਲੇਗਾ। ਯੂ ਜਸਟ ਨੀਡ ਟੂ ਇੰਪਲੀਮੈਂਟ ਦ ਸਟ੍ਰੈਟਜੀਜ਼, ਪ੍ਰੈਕਟਿਸ ਐਂਡ ਜਿਵੇਂ ਗੁਰਪ੍ਰੀਤ ਨੇ ਕਿਹਾ ਬਸ ਸਕੋਰ ਦੇਖ ਕੇ ਨਾ ਛੱਡ ਦਿਓ, ਚਾਹੇ 4 ਆ ਰਿਹਾ, ਚਾਹੇ 5 ਆ ਰਿਹਾ, ਚਾਹੇ ਫੁੱਲ ਆ ਰਿਹਾ, ਤੁਸੀਂ ਆਪਣੇ ਟਿਊਟਰ ਨੂੰ ਜ਼ਰੂਰ ਪੁੱਛੋ ਕਿ ਭਾਈ ਆਹ ਸਕੋਰ ਆਇਆ, ਕੀ ਇੰਪਰੂਵ ਕਰਨਾ ਹੈ, ਕੀ ਇੰਪਰੂਵ ਨਹੀਂ ਕਰਨਾ। that will 120% boost your scores. Congratulations Gurpreet and all the very best now. Thank you so much sir. Guys, ਇਹ ਗੱਲ ਦਾ ਧਿਆਨ ਕਰੋ, ਆਹ ਗੱਲ ਯਾਦ ਰੱਖੋ, ਜੇ ਗੁਰਪ੍ਰੀਤ ਨੇ ਪਹਿਲੇ ਅਟੈਂਪਟ 'ਚ ਇੰਨਾ ਵਧੀਆ ਸਕੋਰ ਲਿਆ ਤੁਸੀਂ ਵੀ ਲੈ ਸਕਦੇ ਹੋ, ਬਟ ਮੋਸਟ ਸਟੂਡੈਂਟਸ ਇਨ ਗੁਰਪ੍ਰੀਤ ਡਿਫਰੈਂਸ ਕੀ ਹੈ, ਤਾਂ ਇਹਨਾਂ ਨੇ ਫੀਡਬੈਕ ਜ਼ਰੂਰ ਲਿਆ, ਸਟ੍ਰੈਟਜੀਜ਼ ਜ਼ਰੂਰ ਫੋਲੋ ਕੀਤੀਆਂ, ਪਲੱਸ ਕੰਸਿਸਟੈਂਟ ਰਹੇ। ਐਵਰੀ ਡੇ ਜੇ ਤੁਸੀਂ ਕਲਾਸ ਲਾਓਗੇ, ਤੁਸੀਂ ਮੌਕ ਟੈਸਟ ਦਿਓਗੇ, ਤੁਸੀਂ ਫੀਡਬੈਕ ਲਓਗੇ, ਤਾਂ ਹੀ ਇੰਪਰੂਵਮੈਂਟ ਆਏਗੀ। ਸਿਰਫ ਪ੍ਰੈਕਟਿਸ ਕਰਨਾ ਇੰਪਰੂਵਮੈਂਟ ਨਹੀਂ ਆਏਗੀ। ਤੁਸੀਂ ਸਮਝੋ ਕਿ ਪੀਟੀ ਹੈ ਕੀ, ਤੁਹਾਡੀ ਮਿਸਟੇਕਸ ਕੀ ਹੋ ਰਹੀਆਂ, ਉਹਨਾਂ ਨੂੰ ਇੰਪਰੂਵ ਕਿਵੇਂ ਕਰਨਾ ਹੈ, mock test do, and जब mock test score आना है फिर ही exam दो, and you will 100% get your score. Congratulations and all the very best Gurpreet. Thank you sir. That's it from this video guys. ਜੇ ਕੋਈ ਵੀ ਹੈਲਪ ਚਾਹੀਦੀ ਹੈ ਸਾਨੂੰ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਯਾਦ ਰੱਖੋ ਜੇ ਗੁਰਪ੍ਰੀਤ ਨੇ ਸਕੋਰ ਲਿਆ ਤੁਸੀਂ ਵੀ ਲੈ ਸਕਦੇ ਹੋ, but you have to make sure you're regular and you give your 100%. Varun from Language Academy, I'll see you very soon. Till then, take care and stay safe.